बिस्मिल्लाहिर्रहमानिर्रहीम, अस्सलाम वालेकुम। कैसे हैं सब? अमीर है सब बंद भाई खैर होंगे। अल्लाह ताला तमाम बंद भाइयों को खुश रखे, शादोबाद में खुश नवाजे। इस दुआ के साथ हम आज के व्लॉग का आगाज़ करते हैं। छोटी सी रिक्वेस्ट बहन भाइयों के यूट्यूब चैनल पर नसरवी को ज़्यादा से ज़्यादा लाइक करें, शेयर करें और सब्सक्राइब करें जी। इस वक्त हम जो हैं वो आए हुए हैं डीज़ल भरने के लिए, तो यहाँ से डीज़ल लेके जाएंगे क्योंकि आज काफ़ी अर्से के बाद जो है ना वो बहन हमारे जो मैनेजर साहब हैं उनकी कॉल आई थी, उन्होंने कहा कि सलाह इस तरह करें कि एक चक्कर हमें डीज़ल के लिए जो है ना वो जाएँ तो डीज़ल ला के दें। तो मैंने कहा चलो चलते हैं जी। अब बहुत सारी बातें होगी रास्ते में, जो सीन होगा वो भी अपने बहन भाइयों से शेयर करेंगे और हम अपना जो जो गाड़ी है वो भी विज़िट करवाएँगे कि गाड़ी की जिस गाड़ी पर हम आ रहे हैं तो वो कैसी है। अच्छा जी, ये गाड़ी है तो अब इसको स्टार्ट करते हैं। तो माशाल्लाह ये मेरा ख्याल लॉक हो गई है, अब लॉक खोल दिया है तो अब बैठते हैं जी। जी ये इसमें पंखे भी लगे हुए हैं तो अब मारते हैं सलफ। तो जी ये गाड़ी का मैंने विज़िट करवा दिया है। बारिश चौकाज में तो बहुत ज़्यादा हुई है, कॉल आई थी कि बाईपास से गुजरना है तो यहाँ से नहीं आना, शहर के शहर में जो है ना वो तकरीबन 5-7 फुट जो है ना पानी खड़ा है। जी ये जो हमारे नैक हैं उनका ये दूसरा पंप है माशाल्लाह, यूसुफ पेट्रोलियम, बहुत ही प्यारा बहुत ही लोकेशन है। अच्छा जी साढ़े वाले इस तरह यानी कि दरख्त कट के ना वो यानी कि शरीर वगैरह जड़े ना इस तरह टह के जाते हैं। जोड़ा छोटा बालन हों बालन की जगह पर इस्तेमाल हों, बाकी जोड़ा व्डे पीस होंगे उन्होंने फर्नीचर वगैरह बनता। हाँ जी यह काम सही किया, मस्जिद मस्जिद के नाल जड़ा ना खूबसूरती। यह मूंगा वा, हेलो, यह मूंगा तकरीबन जड़ा ना यह तैयार होया खड़ा वा। चक्कां विचों दी जा रहे हैं तो हजे भी गाँव जड़ा ना पानी खड़ा वा इस तरह यानी कि बारिशों का। जी सामने खजूर का पौधा तो दिखाने कि खजूर जड़ी है ना लगी हुई। जी देखो ये है सामने अमरूदों का बाग। असी डीजल जड़ा ना ले फिर दे हैं ते असी ना वीडियो भी बना रहे हैं। अच्छा जी गाँव च भी बड़िया बड़िया जबरदस्त कोठियां जड़िया ना बनाई हुई हैं। जी यह कहते कि केड़े मुल्क चाहे है मस्कत मस्कत चा जी, मस्कत चा दो भाई तो उन्होंने यह कोठी बनाई आ सोनी चा। अच्छा जी बहुत ज़्यादा बारिश हो रही है तो साड़ी गड्डी च पानी भी जड़ा ना वो बिच गिरन लग गया बारिश ना जी गड्डी असी जा रहे हैं वो बिच बारिश शुरू हो गई है पैनी ठीक है ना। देखो मेरे से ना इतों पानी पता नहीं उतो छत चौंदी है ये ठीक है ना, तो बहुत ज़्यादा बारिश जी हो तक रोड जड़ा ना वो बन गया। अच्छा जी हम असी बाईपास से करे हैं, ये सोच रहे हैं कि शहर में जाइए या असी बाईपास तो जाइए क्योंकि शहर च बहुत ज़्यादा बारिश का पानी है तो माशाल्लाह गड्डी साड़ी जी है ना हो सकता कि पानी बेच आ जाए तो असी इस करके जड़ा ना ऊपर भी जाना पसंद करेंगे क्योंकि पानी किसी वक्त भी जड़ा ना वो गड्डी आ सकता। तो हूँ असी मैनेजर को कॉल करके पूछते पे हैं कि मैनेजर
ਜੇ ਸਾਹਿਬ ਸਾਡੇ ਲਈ ਕੀ ਹੁਕਮ ਆ ਕਰ ਜਾਂ ਕਰ ਜਿਹੜਾ ਨਾ ਕਰ ਫੋਨ ਕਰ ਅਤੇ ਫੋਨ ਕਰਕੇ ਜਿਹੜਾ ਨਾ ਪੁੱਛ ਵੀ ਹੁਣ ਅਸੀਂ ਕੀ ਕਰੀਏ ਅਤੇ ਗੱਡੀ ਹੈ ਦੇਖੋ ਇੱਥੋਂ ਪਾਣੀ ਆ ਕੇ ਮੇਰੇ ਕੱਪੜੇ ਸਾਰੇ ਜਿਹੜੇ ਆ ਨਾ ਗਿੱਲੇ ਹੋ ਰਹੇ ਨੇ ਇਹ ਪਾਣੀ ਜਿਹੜਾ ਨਾ ਇੱਥੋਂ ਆ ਰਿਹਾ ਹੈ ਪਾਣੀ ਆ ਰਿਹਾ ਇਹਦੇ ਵਿੱਚ ਅਤੇ ਜਲਦੀ ਕਰ ਲਾ ਬਈ ਇਹਦੇ ਵਿੱਚ ਪਾਣੀ ਕਿਸੇ ਵਕਤ ਵੀ ਆ ਸਕਦਾ ਹਾਂਜੀ ਅਸੀਂ ਹੁਣ ਇਸ ਵਕਤ ਬਾਈਪਾਸ 'ਤੇ ਖੜ੍ਹੇ ਹਾਂ ਜੀ ਇਹ ਬਾਈਪਾਸ ਅੱਛਾ ਜੀ ਬੱਚਿਆਂ ਨੂੰ ਇਸ ਟਾਈਮ ਜਿਹੜਾ ਨਾ ਰਾਤ ਨੂੰ ਕੋਨਾ ਖਿਲਾਉਣ ਵਾਸਤੇ ਲੈ ਕੇ ਆਇਆ ਆਈਸਕ੍ਰੀਮ ਬੱਚੇ ਕਹਿ ਰਹੇ ਸੀ ਕਿ ਸਾਨੂੰ ਜਿਹੜਾ ਨਾ ਉਹ ਆਈਸਕ੍ਰੀਮ ਖਿਲਾਓ ਪਾਪਾ ਮੈਂ ਕਿਹਾ ਚਲੋ ਅਤੇ ਅੱਜ ਬਾਰਿਸ਼ ਹੋਈ ਹੋਈ ਆ ਅਤੇ ਉਹਨਾਂ ਨੂੰ ਆਈਸਕ੍ਰੀਮ ਖਿਲਾ ਰਹੇ ਹਾਂ ਬਿਲਕੁਲ ਸ਼ਾਮ ਰਾਤ ਦਾ ਟਾਈਮ ਆ ਜੀ ਬੱਚੇ ਨੂੰ ਆਈਸਕ੍ਰੀਮ ਖਿਲਾ ਕੇ ਅਸੀਂ ਵਾਪਸ ਘਰ ਪਹੁੰਚ ਗਏ ਹਾਂ ਘਰ ਆ ਕੇ ਮੋਬਾਈਲ ਚੱਕਿਆ ਅਤੇ ਕਾਫੀ ਭੈਣ ਭਾਈਆਂ ਦੀਆਂ ਵੀਡੀਓਜ਼ ਦੇਖੀਆਂ ਅਤੇ ਦੇਖ ਕੇ ਜਿਹੜਾ ਨਾ ਬਹੁਤ ਹੀ ਦਿਲ ਜਿਹੜਾ ਉਹ ਦੁਖਿਆ ਕਿ ਅੱਜ ਕੱਲ੍ਹ ਜੋ ਕੁਛ ਵੀ ਹੋ ਰਿਹਾ ਉਹ ਨਹਾਇਤ ਹੀ ਅਫਸੋਸਨਾਕ ਆ ਸਿਰਫ ਵਿਊਜ਼ ਲੈਣ ਦੀ ਖਾਤਰ ਸਾਰੇ ਜੋ ਕੁਛ ਵੀ ਕਰ ਰਹੇ ਆ ਝੂਠ ਬੋਲ ਰਹੇ ਆ ਗਲਤ ਬਿਆਨੀ ਕਰ ਰਹੇ ਆ ਸਭ ਕੁਛ ਜਿਹੜਾ ਨਾ ਸਿਰਫ ਇੱਕ ਵਿਊਜ਼ ਦੀ ਖਾਤਰ ਅਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਹ ਕੰਮ ਕਰਦੇ ਆ ਲੇਕਿਨ ਮੈਂ ਤਾਂ ਇਸ ਚੀਜ਼ ਨੂੰ ਇਹੀ ਸਮਝਦਾ ਕਿ ਕੰਮ ਅਜ਼ ਕੰਮ ਇਨਸਾਨ ਨੂੰ ਜਿਹੜੇ ਆਪਣੇ ਬਲੌਗ ਆ ਉਹ ਬਣਾਉਣੇ ਚਾਹੀਦੇ ਆ ਨਾ ਕਿ ਕਿਸੇ ਦੀ ਦੂਸਰੇ ਦੀ ਜਿਹੜੀ ਆ ਨਾ ਉਹ ਮਾਮਲਾ 'ਚ ਇੰਟਰਫੇਅਰ ਕਰਨਾ ਚਾਹੀਦਾ ਦੇਖੋ ਅਗਰ ਤੁਹਾਡੇ ਕੋਲ ਕੋਈ ਜਿਹੜਾ ਨਾ ਆਪਣੀ ਵੀਡੀਓਜ਼ ਹੈ ਉਹ ਬਣਾਓ ਨਾ ਕਿ ਤੁਸੀਂ ਦੂਸਰਿਆਂ ਨੂੰ ਬੁਰਾ ਭੁਲਾ ਪਾਓ ਅਤੇ ਜੋ ਲੋਕ ਵੀ ਇਹ ਕੰਮ ਕਰਦੇ ਨੇ ਉਹ ਬਹੁਤ ਹੀ ਗਲਤ ਕਰ ਰਹੇ ਨੇ ਉਹਦੀ ਵਜ੍ਹਾ ਇਹ ਹੈ ਕਿ ਅਸੀਂ ਇਸ ਚੀਜ਼ ਨੂੰ ਖੁਦ ਅੱਛਾ ਨਹੀਂ ਸਮਝਦੇ ਕਿ ਜਿਹੜਾ ਨਾ ਇੱਕ ਦੂਸਰੇ 'ਤੇ ਇੱਕ ਦੂਸਰੇ ਦੀ ਜ਼ਾਤ ਨੂੰ ਹਿੱਟ ਕੀਤਾ ਜਾਵੇ ਅਤੇ ਮੇਰੀ ਉਹਨਾਂ ਦੇ ਅੱਗੇ ਰਿਕੁਐਸਟ ਹੀ ਆ ਕਿ ਜਿਹੜਾ ਨਾ ਪਲੀਜ਼ ਇਹ ਸਾਰਾ ਕੁਛ ਛੱਡ ਕੇ ਅਤੇ ਆਪਣੇ ਜਿਹੜਾ ਨਾ ਵਲੌਗ ਦੀ ਤਰਫ ਤਵੱਜੋ ਦੇਣ ਅਤੇ ਕਿਉਂਕਿ ਉਹਦੀ ਵਜ੍ਹਾ ਇਹ ਆ ਕਿ ਜਦੋਂ ਅਸੀਂ ਅੱਛੇ ਅੱਛੇ ਸੋਹਣੇ ਸੋਹਣੇ ਵਲੌਗ ਬਣਾਵਾਂਗੇ ਅਤੇ ਸਾਡੇ ਦੇਖਣ ਵਾਲੇ ਭੈਣ ਭਰਾ ਖੁਸ਼ ਹੋਣਗੇ ਉਹਨਾਂ ਦੀ ਖੁਸ਼ੀ 'ਚ ਸਾਡੀ ਖੁਸ਼ੀ ਆ ਅਤੇ ਅਗਰ ਇਹ ਮੇਰੀ ਗੱਲ ਮੇਰੇ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਸੰਦ ਆਵੇ ਤਾਂ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਕਿ ਨਸਰੂਲਾ ਤੁਹਾਡੀ ਜਿਹੜੀ ਗੱਲ ਆ ਇਹ ਸਹੀ ਆ ਜਾਂ ਗਲਤ ਆ ਦੇਖੋ ਜੀ ਬਹੁਤ ਹੀ ਜਿਹੜਾ ਨਾ ਉਹ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਜਿਹੜੀ ਅੱਜ ਕੱਲ੍ਹ ਸਭ ਕੁਛ ਚੱਲ ਰਿਹਾ ਵਿੱਚ ਜਿਹੜਾ ਨਾ ਇੱਕ ਦੂਸਰੇ ਨੂੰ ਬੁਰਾ ਭੁਲਾ ਕਹਿਣਾ ਉਹ ਨਹਾਇਤ ਹੀ ਗਲਤ ਆ ਅਤੇ ਇਹਦੇ ਨਾਲ ਹੀ ਅਸੀਂ ਦੇਖਣ ਵਾਲੇ ਭੈਣ ਭਰਾਵਾਂ ਤੋਂ ਇਜਾਜ਼ਤ ਲਵਾਂਗੇ ਇਨਸ਼ਾਅੱਲਾ ਫਿਰ ਮਿਲਾਂਗੇ ਇੱਕ ਨੈਕਸਟ ਵੀਡੀਓ 'ਚ ਕਿਉਂਕਿ ਬਹੁਤ ਸਾਰੇ ਭੈਣ ਭਰਾ ਮੇਰੇ ਨਾਲ ਰਾਬਤੇ 'ਚ ਆ ਅਤੇ ਮੈਂ ਨਹੀਂ ਚਾਹੁੰਦਾ ਕਿ ਜਿਹੜਾ ਨਾ ਉਹਨਾਂ ਦੀਆਂ ਗੱਲਾਂ ਉਹਨਾਂ ਦੇ ਜਿਹੜੇ ਆ ਨਾ ਉਹ ਸਭ ਕੁਛ ਮੈਂ ਦੱਸਾਂ ਅਤੇ ਕਿਉਂਕਿ ਉਹਦੀ ਵਜ੍ਹਾ ਇਹ ਆ ਕਿ ਸਾਡੇ ਜ਼ਰੀਏ ਕੁਛ ਫਾਇਦਾ ਉਠਾਉਣਾ ਚਾਹੁੰਦੇ ਆ ਅਤੇ ਮੈਂ ਇਸ ਚੀਜ਼ ਨੂੰ ਬਿਲਕੁਲ ਕਤਨ ਹੀ ਬੜਾਵਾ ਨਹੀਂ ਦਊਂਗਾ ਕਤਨ ਹੀ ਮੈਂ ਉਹਨਾਂ ਨੂੰ ਆਪਣੇ ਤਾਂ ਮੈਂ ਬਿਲਕੁਲ ਵਿਊਜ਼ ਨਹੀਂ ਉਹਨਾਂ ਨਾਲ ਜਾਣ ਦਿੰਦਾ ਠੀਕ ਹੈ ਨਾ ਕਿਉਂਕਿ ਇਸ ਚੀਜ਼ ਨੂੰ ਉਹ ਚਾਹੁੰਦੇ ਆ ਕਿ ਅਗਰ ਕੋਈ ਬੰਦਾ ਗੁੱਸੇ 'ਚ ਕੋਈ ਤੈਅ 'ਚ ਕੋਈ ਆ ਕੇ ਵੀਡੀਓ ਬਣਾਵੇ ਕਮ ਅਜ਼ ਕਮ ਉਹ ਵਿਊ ਸਾਨੂੰ ਮਿਲ ਸਕਣ ਅਤੇ ਸਾਡੇ ਇਨਸ਼ਾਅੱਲਾ ਨਾਰਮਲ ਵਲੌਗ ਜਿਹੜੇ ਆ ਉਹ ਆਉਂਦੇ ਰਹਿਣਗੇ ਦੇਖਣ ਵਾਲੇ ਭੈਣ ਭਰਾਵਾਂ ਅੱਗੇ ਰਿਕੁਐਸਟ ਆ ਕਿ ਉਹ ਨਸਰਾ ਵੀ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਨ ਸ਼ੇਅਰ ਕਰਨ ਅਤੇ ਸਬਸਕ੍ਰਾਈਬ ਕਰਨ ਥੈਂਕ ਯੂ ਆਪਣਾ ਬਹੁਤ ਸਾਰਾ ਖਿਆਲ ਰੱਖਣਾ ਰਾਤ ਬਹੁਤ ਜ਼ਿਆਦਾ ਹੋ ਗਈ ਆ ਹੁਣ ਇਹਦੇ ਨਾਲ ਹੀ ਜਲਦ ਚਾਹਵਾਂਗੇ ਸਾਡੇ ਕੋਲ ਇਸ ਵਕਤ ਜਿਹੜਾ ਨਾ ਤਕਰੀਬਨ 10 ਵੱਜ ਗਏ ਆ ਅਤੇ ਇਹਦੇ ਨਾਲ ਹੀ ਜਲਦ ਚਾਹਵਾਂਗੇ ਗੁੱਡ ਨਾਈਟ ਅੱਲਾ ਹਾਫਿਜ਼